ਪਿਛਲੇ 3-4 ਦਿਨਾਂ ਦੀ ਬਾਰਿਸ਼ ਨੇ ਕਿਸਾਨ ਦਾ ਕਾਫੀ ਜ਼ਿਆਦਾ ਨੁਕਸਾਨ ਕਰਤਾ ਹੈ। ਕਣਕਾਂ ਡਿੱਗੀਆਂ ਹੈ, ਗੜਿਆਂ ਨੇ ਨੁਕਸਾਨ ਕੀਤਾ ਹੈ, ਕਈ ਜਗ੍ਹਾ 'ਤੇ ਪਾਣੀ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਭਰ ਗਿਆ ਹੈ। ਪਰੰਤੂ ਹੁਣ ਅੱਗੇ ਮੌਸਮ ਵਿਭਾਗ ਵੱਲੋਂ ਖੁਸ਼ੀ ਵਾਲੀ ਖਬਰ ਆਈ ਹੈ, ਤਾਂ ਆਪਾਂ ਅਗਲੇ ਦਿਨਾਂ ਦੇ ਮੌਸਮ ਦੀ ਗੱਲ ਕਰਦੇ ਹਾਂ ਕਿ ਆਪਣਾ ਲਗਭਗ 24-25 ਮਾਰਚ 2020 ਤੱਕ ਦਾ ਮੌਸਮ ਕਿਵੇਂ ਰਹੂਗਾ। ਸਭ ਤੋਂ ਪਹਿਲਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ ਵੱਲੋਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਇਹ ਜੋ ਸਿਸਟਮ ਸੀਗਾ ਨਾ, ਇਹ ਸਿਸਟਮ ਦੇਖੋ ਕਿ ਹੁਣ ਅੱਗੇ ਨਿਕਲ ਚੱਲਿਆ। ਅੱਜ 14 ਮਾਰਚ 2020 ਦੀ ਰਾਤ ਨੂੰ ਜਿਹੜਾ ਕੋਈ ਪਿੱਛੇ ਬਚਿਆ ਹੋਇਆ ਸਿਸਟਮ ਹੈ, ਕੁਝ ਇਲਾਕੇ ਦੇ ਵਿੱਚ ਕਾਰਵਾਈ ਕਰ ਸਕਦਾ ਹੈ। ਇਹ ਨਹੀਂ ਕਿ ਕਾਰਵਾਈ ਨਹੀਂ ਹੋਏਗੀ, ਪਰੰਤੂ ਇਹ ਜਿਹੜਾ ਹੈਗਾ 15 ਮਾਰਚ 2020 ਤੋਂ ਹੌਲੀ ਹੌਲੀ ਕਾਰਵਾਈ ਘਟਣੀ ਸ਼ੁਰੂ ਹੋ ਜੂਗੀ। ਅਤੇ ਇਸ ਤੋਂ ਬਾਅਦ ਦੇ ਵਿੱਚ ਇੱਕ ਤੁਹਾਨੂੰ ਦੱਸਿਆ ਸੀਗਾ ਕਿ 17 ਮਾਰਚ 2020 ਨੂੰ ਇੱਕ ਨਵਾਂ ਸਿਸਟਮ ਆਏਗਾ। ਉਸ ਸਿਸਟਮ ਬਾਰੇ ਜੇ ਮੈਂ ਗੱਲ ਕਰਾਂ ਤਾਂ ਉਹ ਸਿਸਟਮ ਕੋਈ ਇੰਨਾ ਤਾਕਤਵਰ ਨਹੀਂ ਹੈਗਾ। ਉਹ ਸਿਸਟਮ ਬਹੁਤ ਹੀ ਕਮਜ਼ੋਰ ਹੋ ਚੁੱਕਾ ਹੈ, ਅਤੇ ਕਮਜ਼ੋਰ ਹੋਣ ਦੇ ਨਾਲ ਹੀ ਉਹ ਪਹਾੜਾਂ ਤੱਕ ਸੀਮਿਤ ਹੋ ਗਿਆ ਹੈ। ਜੇ ਹੁਣ ਅਸੀਂ ਦੇਖਾਂਗੇ ਤਾਂ 17 ਤਰੀਕ ਨੂੰ ਇਹਦਾ ਪ੍ਰਭਾਵ ਜੰਮੂ ਕਸ਼ਮੀਰ ਅਤੇ ਲੱਦਾਖ ਤੱਕ ਹੀ ਸੀਮਿਤ ਹੈ। ਜੇ 18 ਮਾਰਚ 2020 ਦੀ ਗੱਲ ਕਰੀਏ ਤਾਂ ਜੰਮੂ ਕਸ਼ਮੀਰ, ਲੱਦਾਖ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਲਗਭਗ 25% ਏਰੀਏ 'ਚ ਵਰਖਾ ਕਰਦਾ ਹੈ। ਹੁਣ ਇਸ ਸਿਸਟਮ ਦੌਰਾਨ ਜਦੋਂ ਪੱਛਮੀ ਚੱਕਰਵਾਤ ਆਉਂਦੇ ਹੈ ਤਾਂ ਮੈਦਾਨੀ ਇਲਾਕਿਆਂ 'ਚ 10-15% ਤਾਂ ਸੰਭਾਵਨਾ ਬਣੀ ਰਹਿੰਦੀ ਹੈ ਕਿ ਬੂੰਦਾਬਾਂਦੀ ਹੋ ਸਕਦੀ ਹੈ, ਪਰੰਤੂ ਉਹ ਸੰਭਾਵਨਾ ਕੋਈ ਨਹੀਂ ਹੈਗੀ ਕਿ ਮੀਂਹ ਆਊ, ਹਨੇਰੀ ਆਊ ਜਾਂ ਗੜੇਮਾਰੀ ਹੋਊ। ਇਸ ਤਰ੍ਹਾਂ ਦੀ ਕੋਈ ਚੀਜ਼ ਇਹਨਾਂ ਦਿਨਾਂ ਦੇ ਵਿੱਚ ਨਹੀਂ ਹੈਗੀ। ਤਾਂ ਇਸ ਤੋਂ ਪਿੱਛੋਂ ਵੀ ਜੇਕਰ ਅਸੀਂ ਹੋਰ ਪਿੱਛੇ ਚੱਲਦੇ ਹੈਗੇ ਹਾਂ ਤਾਂ 22 ਮਾਰਚ 2020 ਤੱਕ ਤਾਂ ਆਮ ਤੌਰ 'ਤੇ ਮੌਸਮ ਖੁਸ਼ਕ ਬਣਿਆ ਹੀ ਰਹੇਗਾ। ਜਦੋਂ 23 ਤਰੀਕ ਦੀ ਸ਼ਾਮ ਹੁੰਦੀ ਹੈ ਤਾਂ ਇੱਕ ਨਵਾਂ ਪੱਛਮੀ ਡਿਸਟਰਬੈਂਸ ਜਿਹੜਾ ਆਉਂਦਾ ਹੈ ਉਹ ਇਲਾਕੇ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੇਗਾ, ਜਿਹੜਾ ਕਿ 24 ਅਤੇ 25 ਮਾਰਚ 2020 ਨੂੰ ਕਾਫੀ ਇਲਾਕਾ ਕਵਰ ਕਰ ਸਕਦਾ ਹੈ। ਅਤੇ ਉਸ ਦੇ ਵਿੱਚ ਕਿੰਨੀ ਕੁ ਬਾਰਿਸ਼ ਹੋਏਗੀ ਉਸ ਬਾਰੇ ਹਜੇ ਤੀਕ ਕਹਿਣਾ ਮੁਸ਼ਕਲ ਹੈ, ਤਾਂ ਜਿਸ ਟਾਈਮ ਉਹਦਾ ਟਾਈਮ ਆਏਗਾ ਤੁਹਾਨੂੰ ਉਹਦੇ ਬਾਰੇ ਦੱਸ ਦਿੱਤਾ ਜਾਊਗਾ। ਜੇ ਆਪਾਂ ਹੁਣ ਇਸ ਟਾਈਮ 'ਤੇ ਦੇਖੀਏ ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਕਲੀਅਰ ਹੋ ਗਿਆ ਕਿ 23-24 ਮਾਰਚ 2020 ਤੱਕ ਨਾ ਹੀ ਤਾਂ ਕਿਸੇ ਬਾਰਿਸ਼ ਦੀ ਸੰਭਾਵਨਾ ਹੈ, ਨਾ ਹੀ ਕਿਸੇ ਹਨੇਰੀ ਦੀ ਸੰਭਾਵਨਾ ਹੈ, ਵਧੀਆ ਦਿਨ ਲੱਗਣ ਦੀ ਸੰਭਾਵਨਾ ਹੈ। ਅਤੇ ਇਹ ਦੇਖੋ ਇਹਨਾਂ ਨੇ ਸਾਫ਼ ਸਾਫ਼ ਦਿੱਤਾ ਹੈਗਾ ਕਿ ਆਪਣਾ ਪੰਜਾਬ, ਹਰਿਆਣਾ, ਰਾਜਸਥਾਨ, ਚੰਡੀਗੜ੍ਹ, ਦਿੱਲੀ, ਪੱਛਮੀ ਉੱਤਰ ਪ੍ਰਦੇਸ਼ ਇਹ ਸਾਰੇ ਖੁਸ਼ਕ ਬਣੇ ਹੋਏ ਹੈ। ਅਤੇ ਦੂਸਰੀ ਗੱਲ ਹੈਗੀ ਕਿ ਇਸ ਸਮੇਂ ਕਣਕ ਦੇ ਉੱਤੇ ਤਾਪਮਾਨ ਦਾ ਕਾਫ਼ੀ ਜ਼ਿਆਦਾ ਪ੍ਰਭਾਵ ਹੈ ਪਵੇਗਾ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਸਾਲ ਤਾਪਮਾਨ ਆਮ ਨਾਲੋਂ ਵੱਧ ਰਹਿਣਗੇ, ਪਰੰਤੂ ਆਹ ਜਿਹੜੀ ਗੜੇਮਾਰੀ ਹੋਈ ਹੈ ਜਾਂ ਪਹਾੜਾਂ 'ਤੇ ਬਰਫ਼ ਬਣੀ ਹੈ ਇਹਦੇ ਕਰਕੇ ਅਗਲੇ 1-2 ਦਿਨ ਤਾਂ ਤਾਪਮਾਨ ਆਮ ਨਾਲੋਂ ਨੋਰਮਲ ਰਹੇਗਾ। ਉਸ ਤੋਂ ਬਾਅਦ ਦੇ ਵਿੱਚ ਤਾਪਮਾਨ ਵਧਣੇ ਸ਼ੁਰੂ ਹੋਣਗੇ, ਤਾਂ ਜਦੋਂ ਦੁਬਾਰਾ ਤੋਂ ਤਾਪਮਾਨ ਵਧਣੇ ਸ਼ੁਰੂ ਹੋਣਗੇ ਤਾਂ ਇਹਨਾਂ ਦਿਨਾਂ ਦੇ ਵਿੱਚ ਘੱਟੋ ਘੱਟ 25 ਮਾਰਚ 2020 ਤੱਕ ਜਿਹੜੇ ਤਾਪਮਾਨ ਹੈਗੇ ਹੈ ਉਹ ਠੀਕ ਹੀ ਰਹਿਣਗੇ। ਮਤਲਬ ਕਿ ਇਹੋ ਜਿਹੇ ਤਾਪਮਾਨ ਰਹਿਣਗੇ ਜਿਹੜੀ ਕਿ ਤੁਹਾਡੀ ਕਣਕ ਵਾਸਤੇ ਚੰਗੇ ਹੈ ਅਤੇ ਕਣਕ ਦਾ ਦਾਣਾ ਜਿਹੜਾ ਹੈਗਾ ਬਣਾਉਣ ਵਾਸਤੇ ਚੰਗੇ ਤਾਪਮਾਨ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਦੇਖਦੇ ਹਾਂ ਕੀ ਹੈ। ਫਿਲਹਾਲ ਇਹ ਖੁਸ਼ੀ ਦੀ ਖਬਰ ਹੈ ਕਿਸਾਨਾਂ ਵਾਸਤੇ ਕਿ ਇੱਕ ਵਾਰ ਮੌਸਮ ਜਿਹੜਾ ਹੈਗਾ ਖੁਸ਼ਕ ਹੋ ਜਾਏਗਾ। ਅੱਜ ਰਾਤ ਨੂੰ ਠੀਕ ਹੈ ਕਿ ਕੁਛ ਇਲਾਕੇ ਦੇ ਵਿੱਚ ਵਰਖਾ ਹੋ ਸਕਦੀ ਹੈ, ਕਿਉਂਕਿ ਜਦੋਂ ਸਿਸਟਮ ਅੱਗੇ ਨਿਕਲ ਗਿਆ ਤਾਂ ਕੁਝ ਨਾ ਕੁਝ ਪਾਰਟ ਇਹਦਾ ਪਿੱਛੇ ਕਾਰਵਾਈ ਜ਼ਰੂਰ ਕਰਦਾ ਹੈਗਾ ਅਤੇ ਉਹ ਕਾਰਵਾਈ ਜ਼ਰੂਰ ਹੋ ਸਕਦੀ ਹੈ। ਬਾਕੀ ਜਿਹੜਾ ਹੈਗਾ ਆਮ ਤੌਰ 'ਤੇ 23 ਮਾਰਚ 2020 ਤੱਕ ਮੌਸਮ ਖੁਸ਼ਕ ਬਣਿਆ ਰਹੇਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਜੋ ਨਵੇਂ ਵੀਰ ਚੈਨਲ 'ਤੇ ਹੈ ਉਹਨਾਂ ਨੂੰ ਬੇਨਤੀ ਹੈ ਕਿ ਲਾਲ ਬਟਨ ਆਪ ਕੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ। ਜੇਕਰ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਤੁਸੀਂ ਜੁਆਇਨ ਕਰ ਸਕਦੇ ਹੋ। ਧੰਨਵਾਦ ਦੋਸਤੋ।